हाँ जी नमस्कार जी, स्वागत है तुहाडा सारिਆਂ ਦਾ ਤੁਹਾਡੇ ਆਪਣੇ चैनल टीचिंग गुरु ਦੇ ਉੱਤੇ। ਤਾਂ ਜਿਵੇਂ ਤੁਹਾਨੂੰ ਪਤਾ ਹੈ ਕਿ ਪੰਜਾਬ ਪੁਲਿਸ ਕਾਂਸਟੇਬਲ ਦਾ ਜਿਹੜਾ ਰਿਜ਼ਲਟ ਹੈ ਉਹ ਆ ਚੁੱਕਿਆ ਤੇ ਉਹਦੇ ਵਿੱਚ ਹੁਣ ਆਪਾਂ ਗੱਲ ਕਰਾਂਗੇ ਕਿ ਵੇਟਿੰਗ ਲਿਸਟ ਆਊਗੀ ਜਾਂ ਫਿਰ ਨਹੀਂ ਆਊਗੀ। ਤਾਂ ਜਦੋਂ ਆਪਾਂ ਨੇ ਇਹਨਾਂ ਦੇ ਹੈਲਪ ਡੈਸਕ ਤੇ ਪਾਇਆ ਸੀਗਾ ਕਿ ਵੇਟਿੰਗ ਲਿਸਟ ਦੇ ਬਾਰੇ ਦੱਸੋ ਕਿ ਆਣੀ ਚਾਹੀਦੀ ਇਹਦੀ ਜਿਹੜੀ ਵੇਟਿੰਗ ਲਿਸਟ ਹੈ ਉਹਦਾ ਕੀ ਪ੍ਰੋਸੀਜਰ ਹੈ, ਤਾਂ ਉਹਨਾਂ ਨੇ ਸਾਫ਼-ਸਾਫ਼ ਲਿਖਿਆ ਕਿ ਇਹਦੀ ਕੋਈ ਵੀ ਵੇਟਿੰਗ ਲਿਸਟ ਹੈ ਜਿਹੜੀ ਉਹ ਨਹੀਂ ਆਵੇਗੀ। ਤੇ ਕਿਉਂ ਨਹੀਂ ਆਵੇਗੀ ਉਹ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਜਿਹੜੀ ਇਹਨਾਂ ਦੀ ਐਡਵਰਟਾਈਜ਼ਮੈਂਟ ਜਦੋਂ ਇਹਨਾਂ ਨੇ ਕੱਢੀ ਸੀਗੀ ਤਾਂ ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਕਿ देयर शैल बी नो वेटिंग लिस्ट की कोई भी वेटिंग लिस्ट नहीं होगी। ਤੇ ਪਰ ਜਿਹੜੀ ਹੈਗੀ ਗੱਲ ਵੇਟਿੰਗ ਲਿਸਟ ਹੋਣੀ ਚਾਹੀਦੀ ਹੈ ਕਿਉਂਕਿ ਇਹਦੇ ਨਾਲ ਬਹੁਤ ਸਾਰੇ ਜਿਹੜੇ ਕੈਂਡੀਡੇਟ ਹੈ ਉਹਨਾਂ ਦਾ ਨੁਕਸਾਨ ਹੋਵੇਗਾ। ਹੁਣ ਜਿਹੜੀ ਕੈਂਡੀਡੇਟ ਨੇ ਹੋਰ ਪੇਪਰ ਜਿਹੜੇ ਪਾਸ ਕਰ ਦੇਣਗੇ ਤਾਂ ਉਹ ਡੈਫੀਨੇਟਲੀ ਜਿਹੜੀ ਹੈਗੀ ਹੈ ਇੱਕ ਸਿਵਲ ਜਿਹੜੀ ਜੋਬ ਹੈ ਉਹਦੇ ਵੱਲ ਜਾਣਗੇ, ਤਾਂ ਬਾਕੀ ਉਹਨਾਂ ਦੀ ਸੀਟਾਂ ਫਿਰ ਖਾਲੀ ਰਹਿ ਜਾਣਗੀਆਂ ਤੇ ਉਹਦੇ ਨਾਲ ਜਿਹੜੇ ਬਚੇ ਹੋਏ ਕੈਂਡੀਡੇਟ ਸੀਗੇ ਉਹਨਾਂ ਦਾ ਨੁਕਸਾਨ ਹੋ ਜਾਣਾ। ਤਾਂ ਵੇਟਿੰਗ ਲਿਸਟ ਹੋਣੀ ਚਾਹੀਦੀ ਹੈ, ਪਰ ਮੈਂ ਇੱਕ ਵਾਰ ਤੁਹਾਨੂੰ ਐਡਵਰਟਾਈਜ਼ਮੈਂਟ ਦਿਖਾ ਦਿੰਦਾ ਜਿਹਦੇ ਵਿੱਚ ਲਿਖਿਆ ਹੈ। ਆ ਇੱਥੇ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਹੈਗਾ ਪੈਰਾ ਨੰਬਰ 9.2 ਦੇ ਐਂਡ ਤੇ ਲਿਖਿਆ ਹੋਇਆ ਹੈ। ਆ ਦੇਖੋ ਇੱਥੇ देयर शैल बी नो वेटिंग लिस्ट, ठीक है जी। ਤਾਂ ਇੱਥੇ ਇਹਨਾਂ ਨੇ ਇਹੀ ਕਿਹਾ ਕਿ ਜਦੋਂ ਐਡਵਰਟਾਈਜ਼ਮੈਂਟ ਕੱਢੀ ਸੀਗੀ ਤਾਂ ਉਹਦੇ ਵਿੱਚ ਅਸੀਂ ਲਿਖਿਆ ਸੀਗਾ ਕਿ ਵੇਟਿੰਗ ਲਿਸਟ ਜਿਹੜੀ ਹੈਗੀ ਆ ਉਹ ਨਹੀਂ ਪਾਵਾਂਗੇ। ਤਾਂ ਇਹਦੇ ਖਿਲਾਫ ਆਪਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ ਕਿ ਵੇਟਿੰਗ ਲਿਸਟ ਜਿਹੜੀ ਹੈਗੀ ਆ ਉਹ ਹੋਣੀ ਚਾਹੀਦੀ ਹੈ, ਕਿਉਂਕਿ ਇੰਨੇ ਸਾਲਾਂ 5 ਸਾਲਾਂ ਬਾਅਦ ਤਾਂ ਇਹ ਭਰਤੀ ਕਰਦੇ ਨੇ ਤੇ ਉਹਦੇ ਵਿੱਚ ਵੀ ਜੇਕਰ ਸੀਟਾਂ ਖਾਲੀ ਚਲੀਆਂ ਜਾਣ ਤੇ ਬੱਚੇ ਇੰਨੇ ਮਿਹਨਤ ਕਰਦੇ ਨੇ ਤਾਂ ਇਹ ਤਾਂ ਗਲਤ ਗੱਲ ਹੈ। ਤਾਂ ਕਰਕੇ ਇਹ ਜਿਹੜੇ ਇਹਦੇ मतलब वेटिंग लिस्ट ਨੂੰ ਲੈ ਕੇ ਆਪਾਂ ਨੂੰ ਇਹਦੇ ਖਿਲਾਫ ਜਿਹੜਾ ਹੈਗਾ ਕਰਨਾ ਚਾਹੀਦਾ ਹੈ। ਤੇ ਇਹੀ ਸੀ ਅੱਜ ਦੀ ਜਾਣਕਾਰੀ। ਜਿਹੜੇ ਕੈਂਡੀਡੇਟ मतलब ਇੰਤਜ਼ਾਰ 'ਚ ਬੈਠੇ ਹੋਣ ਕਿ ਵੇਟਿੰਗ ਲਿਸਟ ਆਊਗੀ ਜਾਂ ਫਿਰ ਨਹੀਂ ਆਊਗੀ, ਤਾਂ ਇੱਥੇ ਸਾਫ਼-ਸਾਫ਼ ਉਹਨਾਂ ਨੇ ਦਿੱਤਾ ਹੋਇਆ ਕਿ ਵੇਟਿੰਗ ਲਿਸਟ ਜਿਹੜੀ ਹੈਗੀ ਆ ਉਹ ਨਹੀਂ ਆਣੀ ਹੈ, ਠੀਕ ਹੈ ਜੀ। ਤਾਂ ਇਹਦੇ ਰਿਲੇਟਡ ਜੇਕਰ ਕੋਈ ਹੋਰ ਜਾਣਕਾਰੀ ਕਿਸੇ ਨੇ ਲੈਣੀ ਹੋਵੇ ਤਾਂ ਨੀਚੇ ਕਮੈਂਟ ਕਰਕੇ ਉਹ ਪੁੱਛ ਸਕਦਾ। ਤੇ ਜੇਕਰ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਜਿਹਦੇ ਨਾਲ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। Thank you.